ਨਿਕਲ ਆਏ ਆ। महबूबा भी निकलना ही थोड़ी देर तक ਨਿਕਲ ਆਇਆ ਸੀ ਉਹ ਬਸ ਇਸ਼ਾਰੇ ਬੜੇ ਕੀਤੇ ਨੇ ਫੋਨ ਵੀ ਕੀਤੇ ਨੇ ਉਹਨੇ ਅਟੈਂਡ ਨਹੀਂ ਕੀਤਾ अच्छा टुट गया है ਹਾਂ ਨਿਕਲੇ ਆ ਤੇ ਉਹਨੂੰ ਫੋਨ ਕਰਦੇ ਰਹੇ ਆ बस फिर वो नहीं उन्हें कहो नहीं ਹਾਂ ਵਰਨਾ ਤੇ ਉਹ ਆਪ ਪੁੱਛ ਲੈਂਦਾ ਹੁੰਦਾ ਇੱਥੇ ਵੀ ਕੋਈ ਜਮਾ ਪੜਿਆ ਕਿ ਨਹੀਂ ਅੱਛਾ ਬਸ ਜਦੋਂ ਦੇ ਆਪਣਾ ਹਾਫਿਜ਼ ਸਾਹਿਬ ਨੂੰ ਫੜ ਲਿਆ ਨੇ ਉਸ ਤੋਂ ਬਾਅਦ ਅੰਡਰਗਰਾਉਂਡ ਹੀ ਹੋ ਗਿਆ ਸਾਰਾ ਕੰਮ ਨਾਮ ਚੱਲਦਾ ਹੀ ਹੈ ਨਾ ਵਿਆਹ ਨਾਮ ਉਹਨਾਂ ਦਾ ਚੱਲਦਾ ਪਿਆ ਲੇਕਿਨ ਬਸ ਉਹ ਉਸ ਤਰ੍ਹਾਂ ਨਹੀਂ ਚੱਲਦਾ ਪਿਆ ਉਹਨਾਂ ਨਜ਼ਰਬੰਦ ਕੀਤਾ ਨੇ ਮੁਲਾਕਾਤਾਂ